पट्टी तो खोल के बिच की यार। जे हुन पट्टी खोलना हाँ कीड़े होंगे। देखे ने तेने कीड़े आप? हाँ कीड़े देखे ने निकल दे? हाँ मैं कीड़े आप कटे भी नहीं ते ऐसी कीड़े ला रहे हैं उतन दे ते फोड़ गप पार क्या फोड़ देने कर दे कई बार ताही ताही पूछ रहे भी कोई कोई होर नशा कदे कीता कदे भी नहीं कीता कदे भी नहीं कीता ना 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 कोई ना इलाज तो होगा सारा कुछ करांगे कीड़े किन्ने के दिन हो गए कीड़े पैन जिवें असी जाइए तो मैं हुण दाखल तक करा के असी आ सकते हैं उत्थे। हाँ जी दोस्तों जिंदगी दीआं खेडां दे विच इक वार फिर तुहाडा स्वागत है। अज की वीडियो दे विच वैसे मैं जिहड़ी आ लाइफ है असी घट दिखाउणे आ पर हुण मैनूं ऐ सीगा वी लोक इह ना कहण मैनूं वी यूट्यूब ते व्यू लैण दे मारे तुसीं इह चीज़ कर रहे हो जां ना इहियां चीज़ां दिखा रहे होंगे पर हुण 2 लाख तो उपर अपने सबसक्राइबर हो चुके हैं भरा आपां सारे हैं ना ते मैं सारी लाइफ अपना सारे दिन का कम जो भी असी करते हैं भी तुहाडे नाल सांझियां करन दी कोशिश करदे ते अज भी ट्रैक्टरां दा कम तां चलो अज संडे हैगा ना वी आपां नहीं कर रहे पर अज कॉल आई सी इक किसी भरा दे जख्म ने लत्तां दे उत्ते ते काफ़ी ज़्यादा जख्म ने गए भी उन्हूं कोई दवाई नहीं दवा रहा उहदे उन्हूं कोई होस्पिटल लैके नहीं जा रहा ते उह भरा नूं आपां देखण चलदे हां पहलां मिलदे हां ते उस तों बाद दिखाउणे आ किवें उहदा इलाज हुंदा है कि अपने हालात की ने साडा संगरूर है संगरूर दे सिविल होस्पिटल च किन्नी कु जल्दी डॉक्टर संभालदे ने गे मरीज़ नूं जां जो भी है ना सारी चीज़ां मैं तुहाडे नाल सांझियां करदा ते पहलां बाई दे हालात देखदे हां जाके भी की हालात ने ते हेलो भाई मेनू बंदा नहीं लग रहा किथे जे कहा सी तुसी रेलवे चौक भोगी दा खबर है किथे आ भाई मैं स्टेशन दे रेलवे दे स्टेशन दा जेड़ा बोर्ड लग्या होयागा ओथे है जेड़ा मंडी नु राह जांदा अच्छा कई बार ओथे स्विफ्ट गड्डी जांदा सी हां हां आही मैं पिछे खड़े बस आ गया बाद दिक्कत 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 ते मैनूं बाईआं ने कईआं ने फोन करी जा रहे नेगे वी उरे जख्म ने उहदे हैना हैगा वी यंग जिही मुंडा यार इह तां ते आपां देखदे हां इक वार बई हालत आ जाओ की हाल आ बई किवें आली मैं तैनूं तां ही फोन कर लिया सीगा यार मैं कहा आ जाऊगा ते कित्थों दा बई मुंडा इह रुखां दा कहिंदा जी अच्छा हां जी अली इह तां वैसे ही इन्हां ने लपेटिया लगदा है ना पता नहीं जी स्मैल आ रही है तां कहिंदा कीड़े ने बाहर निकलने वाली हुई पी है जिमें जिमें इन्नी गंदी स्मैल आ रही है भी जिमें मैनू मैनू भी मैं जो मैं ए फील होया भी है ना भी उल्टी आ जाऊ मैनू इन्नी कि हो इन्नी स्मैल लगी बंदे च गिनी उही हाल है बई हो कीड़े ने अली जी ये स्मैल होंगी अपन पता ही है सानू ऐसी पहला भी जिमें कई पेशेंट इदा इलाज करवाया वीरे लम्मी ਅੱਲ ਇਹਦੇ ਮੱਥੇ ਤੇ ਲਿਖਿਆ ਹੋਇਆ ਟੈਟੂ ਬਣਿਆ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਹੁੰਦਾ ਇਹ ਤਾਂ ਦੂਸਰਾ ਹੀ ਹੈ ਬਈ ਵੀਰੇ ਕਹਿੰਦਾ ਇਹ ਅੱਜ ਹੁਣ ਜਿਹਨੂੰ ਰੋਟੀ ਖਵਾਈ ਸੀ ਜੀ ਮੰਗਾ ਕੇ ਮੈਂ ਹਾਂ ਹਾਂ ਕਹਿੰਦਾ ਵੀਰੇ ਮੈਂ 2 ਟਰਾਮਾ ਢੋਲ ਖਾ ਲਈਆਂ ਕਹਿੰਦਾ ਮੇਰਾ ਦਰਦ ਬਹੁਤ ਹੋ ਰਿਹਾ ਕਹਿੰਦਾ ਮੈਥੋਂ ਇਹਨੂੰ ਲੈ ਕੇ ਜਾਂਦੇ ਸਿਵਲ 'ਚ ਅਲੀ ਅਲੀ ਕੋਈ ਉਹ ਆਟੋ ਵਾਲਾ ਦੇਖ ਗੱਡੀ 'ਚ ਆਪਾਂ ਨੂੰ ਇਨਫੈਕਸ਼ਨ ਨਹੀਂ ਜਾਣਾ ਹੈਗਾ ਉਹ ਬੁਲਾਓ ਸਾਹਮਣੇ ਆਟੋ ਵਾਲੇ ਨੂੰ ਬੁਲਾਓ ਐਂ ਕਿੰਨੀ ਮਾੜਾ ਜਿਹਾ ਦਿਖਾਈ ਬਾਈ ਨੂੰ ਨੇੜੇ ਤੋਂ ਮੁੰਡਾ ਕੌਣ ਹੈ ਇਹ ਵੀਡੀਓ ਪਾਉਣ ਦਾ ਬਣਾਉਣ ਦਾ ਮਕਸਦ ਸਾਡਾ ਇਹ ਵੀ ਹੁੰਦਾ ਵੀਰੇ ਵੀ ਅਸੀਂ ਕਿੱਥੋਂ ਕਿਹਨੂੰ ਕਿਸੇ ਮਰੀਜ਼ ਨੂੰ ਚੱਕਿਆ ਤਾਂ ਕੱਲ੍ਹ ਨੂੰ ਵੀ ਕੱਲ੍ਹ ਨੂੰ ਕੋਈ ਗੱਲਬਾਤ ਨਹੀਂ ਹੁੰਦੀ ਕਿਉਂਕਿ ਸਾਨੂੰ ਹੁਣ ਭਰਾਵਾਂ ਦੀ ਇਹਨਾਂ ਦੀ ਕਾਲ ਆਈ ਹੈ ਕਿ ਤਾਂ ਅਸੀਂ ਉਰੇ ਆਏ ਹਾਂਗੇ ਅਤੇ ਕੱਲ੍ਹ ਨੂੰ ਕੋਈ ਸਾਡੇ 'ਤੇ ਕੋਈ ਗੱਲਬਾਤ ਨਹੀਂ ਆਊਗੀ ਜੇ ਕੋਈ ਗੱਲਬਾਤ ਕਈ ਵਾਰ ਹੋ ਜਾਂਦੀ ਹੈ ਨਾ ਅਤੇ ਮਾੜਾ ਜਿਹਾ ਅਲੀ ਠਾਈ ਹੈ ਹੈਲੋ ਹੈਲੋ ਓਏ ਵੀਰੇ ਹੈਲੋ ਭਾਈ ਨੂੰ ਛੱਡ ਕੇ ਆਉਣਾ ਜੀ ਹਸਪੀਟਲ 'ਤੇ ਛੱਡਣਾ ਕੋਈ ਨਹੀਂ ਜਿਹੜੇ ਤੁਹਾਡੇ ਨਾਲ ਦੇ ਸਿੱਧਾ ਹੋ ਕੇ ਬੈਠਾ ਉੱਧਰ ਦੇਖ ਉੱਧਰ ਇੱਧਰ ਇੱਧਰ ਦੇਖ ਇੱਧਰ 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 ਆ ਬਾਈ ਲੈਣ ਆਏ ਨੇ ਕੀ ਨਾਮ ਹੈ ਬਾਈ ਤੇਰਾ ਵੀਰੇ ਮੇਰਾ ਨਾਮ ਵੀਰੇ ਅਰਸ਼ਾ ਵੀਰੇ ਡੈਡੀ ਕੀ ਕਰਦਾ ਤੇਰਾ ਵੀਰੇ ਮੇਰਾ ਡੈਡੀ ਮੇਰਾ ਡੈਡੀ ਕਹਿੰਦਾ ਕੰਮ ਕਰ ਵੀਰੇ ਮੇਰੇ ਤੋਂ ਕੰਮ ਹੁੰਦਾ ਨਹੀਂ ਵੀਰੇ ਕਹਿੰਦਾ ਕੰਮ ਕਰਕੇ ਕਹਿੰਦਾ ਪੈਸੇ ਲਿਆ ਪਰ ਮੈਂ ਕਿੱਥੋਂ ਲੈ ਜਾਣਾ ਮੈਂ ਪੈਸੇ ਤੂੰ ਮੈਨੂੰ ਪਹਿਲਾਂ ਤਾਂ ਇਹ ਦੱਸ ਵੀ ਤੂੰ ਨਸ਼ਾ ਕਿਹੜਾ ਕਰ ਰਿਹਾ ਇਸ ਟਾਈਮ ਨਸ਼ਾ ਵੀਰੇ ਮੈਂ ਤੁਹਾਨੂੰ ਸਹੀ ਗੱਲ ਤਾਂ ਗੋਲੀਆਂ ਖਾਣਾ ਗੋਲੀਆਂ ਹੁਣ ਨਹੀਂ ਖਾਂਦਾ ਕੋਈ ਹੋਰ ਨਸ਼ਾ ਹੋਰ ਨਸ਼ਾ ਨਹੀਂ ਕਰਦਾ ਉਸ ਹਿਸਾਬ ਨਾਲ ਤੇਰਾ ਇਲਾਜ ਹੋਊਗਾ ਪਹਿਲਾਂ ਦੱਸ ਦੇ ਵੀ ਜੇ ਕੋਈ ਨਸ਼ਾ ਕਰਦੇ ਹਨ
ਤੁਰਦਾ ਫਿਰਦਾ ਮੰਗਦਾ ਮੰਗਦਾ ਪਿੰਡ ਊਂ ਪਿੰਡ ਕਿਹੜਾ ਤੇਰਾ ਪਿੰਡ ਤੇ ਮੇਰਾ ਹਰਿਆਣਾ ਜੀ ਸਹੀ ਕਿ ਹੁਣ ਕਿੱਥੇ ਰਹਿਣਾ ਤੂੰ ਹੁਣ ਕਿੱਥੇ ਤੇਰਾ ਘਰ ਕਿੱਥੇ ਹੈ ਘਰ ਤਾਂ ਮੇਰਾ ਬਡਰੁੱਖਾਂ ਪਰ ਮੈਂ ਦਾਦਾ ਨਹੀਂ ਬਡਰੁੱਖਾਂ ਮੈਂ ਬਸ ਪਰਾਂ ਹੀ ਰਹਿਣਾ ਜੀ ਬਡਰੁੱਖਾਂ ਛੱਡੇ ਕਿੰਨਾ ਟਾਈਮ ਹੋ ਗਿਆ ਇਹਦੇ ਵਿੱਚ ਐ ਦੱਸ ਤੈਨੇ ਜ਼ਖਮ ਕਦੋਂ ਦੇਖਿਆ ਸੀਗਾ ਜਦੋਂ ਪੱਟੀ ਤੋਂ ਖੋਲ ਕੇ ਤੇ ਵਿੱਚ ਕੀ ਹੈ ਜੇ ਹੁਣ ਪੱਟੀ ਖੋਲਾਂ ਹਾਂ ਕੀੜੇ ਹੋਣਗੇ ਦੇਖੇ ਨੇ ਤੈਨੇ ਕੀੜੇ ਆਪ ਹਾਂ ਜੀ ਕੀੜੇ ਦੇਖੇ ਨੇ ਨਿਕਲਦੇ ਹਾਂ ਜੀ ਮੈਂ ਕੀੜੇ ਆਪ ਕੱਢੇ ਵੀ ਨੇ ਜੀ ਚਲੋ ਆਪਾਂ ਕੋਈ ਗੱਲ ਨਹੀਂ ਚੱਲਦੇ ਆਟੋ ਬੁਲਾਓ ਯਾਰ ਆ ਗਿਆ ਜੀ ਬਸ ਬਾਈ ਚਾਹ ਪੀ ਲਿਆ ਹੋਈ ਮੜਾ ਆ ਆਟੋ ਬੁਲਾਓ ਬੈ ਗਿਆ ਜੀ ਚੱਲਦੇ ਪਰਾਂ ਕੇ ਬਹਿ ਜਾ ਪੁੱਤ ਬਾਈ ਵੀ ਬੈਠੂਗਾ ਪਰਾਂ ਜਾ ਥੋੜਾ ਜਾ ਪਰਲੇ ਪਾਸੇ ਬੈਠ ਬਾਈ ਵੀ ਬੈਠ ਅਲੀ ਤੁਸੀਂ ਉਹ ਲੈ ਆਏ ਆ ਮੋਟਰਸਾਈਕਲ ਲੈ ਆਏ ਹਨਾ ਤੇ ਇਹ ਗੱਡੀ ਤੇ ਮੋਟਰਸਾਈਕਲ ਲੈ ਆਉਂਦਾ ਗੱਡੀ ਗੱਡੀ ਤੇ ਤੁਸੀਂ ਲਿਆਓ ਮੈਂ ਇਹਦੇ ਨਾਲ ਜਾਣਾ ਸਿਵਲ 'ਚ ਠੀਕ ਹੈ ਐਮਰਜੈਂਸੀ 'ਚ ਜਾ ਰਿਹਾ ਅਤੇ ਓਕੇ ਬਾਈ ਓਕੇ ਠੀਕ ਹੈ ਜੀ ਠੀਕ ਹੈ ਵੀਰੇ ਅਤੇ ਬਾਈ ਹੋਰਾਂ ਨੂੰ ਉਰੇ ਮੈਂ ਰੇਲਵੇ ਸਟੇਸ਼ਨ ਦੇ ਬਾਹਰੋਂ ਚੱਕਿਆ ਇਹਨੂੰ ਅਤੇ ਲੈ ਕੇ ਜਾ ਰਿਹਾ ਗਾ ਲੱਤ 'ਚ ਬੰਦੇ ਦੇ ਆਪ ਦੱਸ ਰਹੇਗਾ ਵੀ ਇਹਦੇ ਕੀੜੇ ਨੇਗੇ ਅਤੇ ਆਪਾਂ ਸਿਵਲ ਹੋਸਪਿਟਲ ਸੰਗਰੂਰ ਲੈ ਕੇ ਜਾ ਰਹੇ ਹਾਂਗੇ ਮਾੜਾ ਜਿਹਾ ਬਾਈ ਉਹ ਤੋਂ ਇੱਧਰ ਹੀ ਰੱਖ ਉਹ ਲੱਤ ਨੀਚੇ ਰੱਖ ਜਿਵੇਂ ਨਾ ਬਾਈ ਇੰਨੀ ਕੁ ਸਮੈਲ ਆ ਰਹੀ ਹੈ ਵੀ ਐਂ ਲਾ ਲਓ ਵੀ ਜਿਵੇਂ ਕਿਸੇ ਜਾਨਵਰ ਦੇ ਕੀੜੇ ਪਏ ਹੁੰਦੇ ਨੇਗੇ ਉਸ ਤਰੀਕੇ ਦੀ ਸਮੈਲ ਹੈਗੀ ਅਤੇ ਸਿਵਲ ਹੋਸਪਿਟਲ ਜਾ ਰਿਹਾ ਮੈਨੂੰ ਰੁਮਾਲ ਬੰਨਣਾ ਪੈਣਾ ਮੂੰਹ 'ਤੇ ਨਹੀਂ ਮੈਨੂੰ ਉਲਟੀ ਆ ਜਾਣੀ ਅਤੇ ਸਿਵਲ ਹੋਸਪਿਟਲ ਸੰਗਰੂਰ ਆ ਗਿਆ ਹੈਗਾ ਅਤੇ ਮੈਨੂੰ ਇੱਕ ਵਾਰ ਲਾਈਵ ਵੀ ਹੋਣਾ ਪੈਣਾ ਕਿਉਂਕਿ ਯਾਰ ਮੁੰਡਿਆਂ ਮੈਡੀਕਲ ਨਸ਼ੇ ਕਰ ਰਹੇ ਹੈਗਾ ਇਹ ਅਤੇ ਮੈਡੀਕਲ ਨਸ਼ਾ ਤੁਸੀਂ ਤੁਹਾਨੂੰ ਪਤਾ ਹੀ ਹੈ ਸਿਸਟਮ ਵੀ ਨਸ਼ੇ ਕਿੰਨੇ ਕੁ ਜ਼ਿਆਦਾ ਵੱਧ ਗਏ ਨੇ ਸੰਗਰੂਰ ਆ ਗਿਆ ਬਾਈ ਅਲੀ ਪੈਸੇ ਦੇ ਬਾਈ ਨੂੰ ਉਤਰਿਆ ਵੀਰੇ ਫੜ ਲੈ ਮੈਨੂੰ ਫੜਦਾ ਆਪ ਠੀਕ ਹੈ ਪਹਿਲਾਂ ਐਂ ਕਰ ਅਲੀ ਇਹਨੂੰ ਬਿਠਾ ਸਾਰਾ ਕੁਝ ਕਰਾਂਗੇ ਕੀੜੇ ਕਿੰਨੇ ਕੁ ਦਿਨ ਹੋ ਗਏ ਕੀੜੇ ਪਿਆ ਨੂੰ ਮਾਤਾ ਜੀ ਆ ਵੀ ਚੱਕ ਲਓ ਬੈਠੋ ਇੱਕ ਪੇਸ਼ੈਂਟ ਲੈ ਕੇ ਆਇਆ ਜੀ ਮੁੰਡਾ ਨਸ਼ੇ ਕਰਦਾ ਉਹਦੇ ਕੀੜੇ ਪਏ ਹੋਏ ਨੇਗੇ ਲੱਤਾਂ 'ਚ ਪੈਰ 'ਚ ਸਾਰੇ ਉਹਦੇ ਕੀੜੇ ਨੇਗੇ ਹਾਂਜੀ ਅਤੇ ਸਾਨੂੰ ਉਹਦੇ 15 ਮਿੰਟ ਹੋ ਚੁੱਕੇ ਨੇਗੇ ਅਤੇ ਹਾਲੇ ਤੱਕ ਵੀ ਕੋਈ ਡਾਕਟਰ ਇਹਨੂੰ ਦੇਖਣ ਨਹੀਂ ਆਇਆ ਹੈਗਾ ਬਿਜ਼ੀ ਚੱਲ ਰਹੇ ਨੇਗੇ ਅੰਦਰ ਕੋਈ ਪੇਸ਼ੈਂਟ ਆਏ ਹੋਏ ਨੇਗੇ ਉੱਧਰ ਬਿਜ਼ੀ ਚੱਲ ਰਹੇ ਨੇਗੇ ਅਤੇ ਮੈਂ ਦੁਬਾਰਾ ਰਿਕੁਐਸਟ ਕਰਕੇ ਦੇਖ ਦਿਆਂਗਾ ਇੱਕ ਮਿੰਟ ਉਰੇ ਰਹੀ ਮੁੰਡੇ ਦੇ ਕੀੜੇ ਪਏ ਹੋਏ ਨੇ ਜੀ ਪੇਸ਼ੈਂਟ ਲੈ ਕੇ ਆਇਆ ਮੈਂ ਅਤੇ ਮੇਰਾ ਉਰੇ ਐਨ ਜੀ ਓ ਚੱਲਦਾ ਯੂਥ ਪਾਵਰ ਅਤੇ ਉਹ ਤਾਂ ਉਹਨੂੰ ਕੋਈ ਅਟੈਂਡ ਕਰ ਲਓ ਜੀ ਡਾਕਟਰ ਸਾਹਿਬ ਵੀ ਨਹੀਂ ਆਏ ਮੈਂ ਉੱਧਰ ਹੁਣ ਡਾਕਟਰ ਕੋਲ ਜਾਊ ਕਹਿੰਦੇ ਮੈਂ ਡਾਕਟਰ ਕੋਲ ਜਾ ਕੇ ਦੱਸੋ ਮੂੰਹ ਫਿਰ ਮੁੰਡੇ ਨੂੰ ਬਾਹਰ ਹੀ ਰੱਖਿਆ ਹੋਇਆ ਸਮੈਲ ਆ ਰਹੀ ਹੈ ਠੀਕ ਹੈ ਸਰ ਠੀਕ ਹੈ ਉਹ ਸਮੈਲ ਕਾਫੀ ਆ ਰਹੀ ਹੈ ਪਹਿਲਾਂ ਮੈਨੂੰ ਚੰਗੀ ਤਰ੍ਹਾਂ ਵਾਸ਼ ਹੀ ਕਰਨਾ ਪਊਗਾ ਉਹਨੂੰ ਨਹੀਂ ਸ਼ੂਗਰ ਨਸ਼ੇੜੀ ਲੱਗਦਾ ਜੀ ਮੈਨੂੰ ਤਾਂ ਮੁੰਡਾ ਸਾਨੂੰ ਅਸੀਂ ਜੋ ਕਰ ਸਕਦੇ ਹਾਂ ਜੀ ਉਰੇ ਹਾਂਜੀ ਠੀਕ ਹੈ ਜੀ ਕਹਿ ਰਹੇ ਕਹਿੰਦੇ ਟੇਬਲ ਖਾਲੀ ਹੋ ਜਾਂਦਾ ਫਿਰ ਦੇਖਦੇ ਹਾਂਗੇ ਕਹਿੰਦੇ ਉਹਨੂੰ ਸਾਂਭੂ ਕੌਣ ਮੈਂ ਕਿਹਾ ਅਸੀਂ ਹੈਗੇ ਹੁਣ ਜਿਹੜਾ ਕੁਛ ਹੋਸਪਿਟਲ ਕਾਹਦੇ ਵਾਸਤੇ ਨੇਗੇ ਸਾਂਭਣ ਵਾਸਤੇ ਨੇ ਹੋਸਪਿਟਲ ਅਤੇ ਇੱਧਰ ਸਾਨੂੰ 20-25 ਮਿੰਟ ਹੋ ਚੁੱਕੇ ਨੇਗੇ ਬੈਠੇ ਨੂੰ ਇਹਦੇ ਵੀ ਦਰਦ ਹੋ ਰਿਹਾ ਹੈਗਾ ਅਤੇ ਡਾਕਟਰ ਬਿਜ਼ੀ ਚੱਲ ਰਹੇ ਨੇਗੇ
ਤੇ ਬਾਈ ਅੰਦਰ ਅਟੈਂਡ ਨਹੀਂ ਕਰ ਰਹੇ ਹੈਗੇ ਤੇ ਮੈਂ ਮੇਰੇ ਕੋਲ ਜਿਹੜੇ ਲੀਡਰਾਂ ਦੇ ਨੰਬਰ ਨੇ ਮੈਂ ਇੱਕ ਵਾਰ ਘੁਮਾ ਕੇ ਦੇਖਦਾ ਜੇ ਕਿਸੇ ਦਾ ਨੰਬਰ ਲੱਗਦਾ ਹੈਗਾ ਮੇਰੇ ਕੋਲ ਚੀਮੇ ਦਾ ਵੀ ਹੈ ਸਾਰਿਆਂ ਦੇ ਹੈ ਨਾ ਭਗਵੰਤ ਮਾਨ ਦਾ ਵੀ ਦੇਖਦੇ ਹਾਂ ਕਿਹਦੇ ਇੱਕ ਨੰਬਰ ਲੱਗਦਾ ਪੁਰਾਣੇ ਨੰਬਰ ਨੇ ਅਤੇ ਸਾਰਿਆਂ ਦਾ ਨੰਬਰ ਲਾ ਕੇ ਦੇਖਦੇ ਹਾਂ ਚੱਕ ਲਓ ਉਹਨਾਂ ਨੂੰ ਕਿਹੜੇ ਦਾ ਹਾਂ ਉਹਦਾ ਉਹਨਾਂ ਦਾ ਵੀ ਕਹਿ ਕੇ ਇੱਕ ਵਾਰ ਫੋਨ ਤਾਂ ਕਰਕੇ ਕਿਹਾ ਸਿਵਲ 'ਚ ਕਹਿ ਦਿਓ ਯਾਰ ਕਿ ਇਸ ਨੂੰ ਕੋਈ ਇਲਾਜ ਕਰ ਲਾਂਗੇ ਮੁੰਡੇ ਨੂੰ ਫੋਨ ਨਹੀਂ ਚੱਕ ਰਹੇ ਬਾਈ ਕੋਈ ਅਤੇ ਹੁਣ ਇੱਕ ਹੋਰ ਆਮ ਆਦਮੀ ਪਾਰਟੀ ਦੇ ਬਾਈ ਵਰਕਰ ਦਾ ਲੀਡਰ ਦਾ ਨੰਬਰ ਹੈ ਮੈਂ ਉਹਨਾਂ ਨੂੰ ਫੋਨ ਕਰ ਰਿਹਾ ਉਹ ਦੇਖੋ ਮੁੰਡਾ ਵੀਰੇ ਸਤਿ ਸ਼੍ਰੀ ਅਕਾਲ ਜੀ ਵਧੀਆ ਵਧੀਆ ਇੱਕ ਨਾ ਮੈਂ ਮੁੰਡੇ ਨੂੰ ਲੈ ਕੇ ਆਇਆ ਸੀਗਾ ਮੁੰਡਾ ਕਰਦਾ ਨਸ਼ਾ 16 ਸਾਲ ਦਾ ਅਤੇ ਉਹਦੇ ਕੀੜੇ ਪਏ ਹੋਏ ਨੇ ਪੈਰ ਦੇ ਵਿੱਚ ਵੀਰੇ ਅਤੇ ਮੈਂ ਉਰੇ ਮੈਨੂੰ ਅੱਧਾ ਘੰਟਾ ਹੋ ਗਿਆ ਸਿਵਲ ਹੋਸਪਿਟਲ 'ਚ ਆਇਆ ਨੂੰ ਅਤੇ ਕੋਈ ਅਟੈਂਡ ਨਹੀਂ ਕਰ ਰਿਹਾ ਸਿਵਲ ਹੋਸਪਿਟਲ 'ਚ ਹਾਂ ਵੀ ਮੁੰਡਾ ਵੀ ਮਾੜਾ ਜਿਹਾ ਉਹਨੂੰ ਕਹੋ ਦੇਖ ਲਓ ਉਹ ਤਾਂ ਬੇਸੁਰਤ ਹੋਇਆ ਪਿਆ ਹੈਗਾ ਵੀ ਉਹਦੇ ਪੈਰ ਦੇ ਵਿੱਚ ਕੀੜੇ ਨੇ ਨਾਲੇ ਹਾਂਜੀ ਮੈਡਮ ਮੈਂ ਐਮਰਜੈਂਸੀ 'ਚ ਬੈਠਾ ਜੀ ਕੋ ਵਿਕਰਮ ਉੱਥੇ ਬੈਠਾ ਬਸ ਐਂ ਕਹਿ ਦਿਓ ਉਹਦੇ ਮੁੰਡੇ ਕੋਲ ਅਤੇ ਆਮ ਆਦਮੀ ਪਾਰਟੀ ਦੇ ਮੇਨ ਜਿਹੜੇ ਇੰਚਾਰਜ ਉਰੇ ਦੇਖਦੇ ਨੇ ਸੰਗਰੂਰ ਉਹਨਾਂ ਨੂੰ ਫੋਨ ਕੀਤਾ ਹੈਗਾ ਅਤੇ ਦੇਖਦੇ ਹੁਣ ਕੀ ਫਰਕ ਪੈਂਦਾ ਵੀ ਫੋਨ ਕਰਵਾਇਆ ਮੈਨੇ ਵੀ ਇਹਦਾ ਇਲਾਜ ਸ਼ੁਰੂ ਹੋ ਸਕੇ ਸਿਫਾਰਸ਼ ਕਰਵਾਈ ਹੈ ਅਤੇ ਹੁਣ ਫੋਨ ਕੀਤਾ 4:08 ਹੋਏ ਨੇ ਅਤੇ ਆਪਾਂ ਦੇਖਦੇ ਹਾਂ ਵੀ ਹੁਣ ਇਹਨੂੰ ਕਿੰਨੇ ਟਾਈਮ 'ਚ ਦੇਖਣ ਵਾਸਤੇ ਆਉਂਦੇ ਨੇਗੇ ਅਤੇ ਵੀ ਹੋਰ ਡਾਕਟਰ ਆਉਂਦਾ ਜਾਂ ਨਹੀਂ ਆਉਂਦਾ ਉਰੇ ਅਤੇ ਬਹੁਤ ਖੜ੍ਹਨਾ ਵੀ ਔਖਾ ਉਰੇ ਮੈਨੂੰ ਅੱਧੇ ਘੰਟੇ ਤੋਂ ਜ਼ਿਆਦਾ ਹੋ ਚੁੱਕਿਆ ਉਰੇ ਅਤੇ ਡਾਕਟਰ ਸਾਹਿਬ ਨਾਲ ਮੈਂ ਹੁਣ ਫੋਨ 'ਤੇ ਗੱਲ ਕਰਵਾਈ ਹੈ ਪਰ ਦੇਖਣ ਨਹੀਂ ਆਏ ਹੈਗੇ ਉਹਨਾਂ ਨਾਲ ਫੋਨ 'ਤੇ SMO ਸਾਹਿਬ ਨਾਲ ਮੈਂ ਬੇਨਤੀ ਕਰਕੇ ਗੱਲ ਕਰ ਲਈ ਹੈ ਅਤੇ ਇਸ ਤਰੀਕੇ ਨਾਲ ਤੁਸੀਂ ਇਹ ਲਓ ਵੀ ਉਰੇ ਜੇ ਕੋਈ ਗਰੀਬ ਬੰਦਾ ਆਉਂਦਾ ਹੈ ਨਾ ਵੀ ਉਸ 'ਤੇ ਉਸ ਨੂੰ ਇਸ ਤਰੀਕੇ ਨਾਲ ਖੱਜਲ ਖੁਆਰੀ ਦਾ ਲਾ ਲਓ ਜਾਂ ਆਪਣੇ ਕੋਲ ਸਾਧਨਾਂ ਦੀ ਘਾਟ ਲਾ ਲਓ ਜਾਂ ਜਿਵੇਂ ਵੀ ਸਿਵਲ ਹੋਸਪਿਟਲ ਦਾ ਹਾਲ ਲਾ ਲਓ ਵੀ ਆ ਪਿਆ ਹੈਗਾ ਬੰਦਾ ਅੱਧਾ ਘੰਟਾ ਹੋ ਗਿਆ ਸਿਵਲ 'ਚ ਵੀ ਲਏ ਵੀ ਇਹਦਾ ਟ੍ਰੀਟਮੈਂਟ ਸ਼ੁਰੂ ਕੋਈ ਹੋਣ ਦੀ ਬਜਾਏ ਕੋਈ ਦੇਖਣ ਤੱਕ ਨਹੀਂ ਆਇਆ ਹਾਲੇ ਤੱਕ ਅਤੇ ਉਹ ਕਹਿੰਦੇ ਕੋਈ ਗੱਲ ਨਹੀਂ ਜਦੋਂ ਬੈੱਡ ਅੰਦਰ ਖਾਲੀ ਹੋਇਆ ਫਿਰ ਦੇਖਾਂਗੇ ਅਤੇ ਹੁਣ ਬੈੱਡ ਹਾਲੇ ਖਾਲੀ ਨਹੀਂ ਹੋ ਰਿਹਾ ਅਤੇ ਅਸੀਂ ਉਰੇ ਦੀ ਵੇਟ ਕਰ ਰਹੇ ਹਾਂਗੇ ਡਾਕਟਰ ਦੀ ਲਿਆਉਣੇ ਜੀ ਲਿਆਉਣੇ ਚੱਲ ਵੀ ਚੱਲ ਇਹਨੂੰ ਅੰਦਰ ਲੈ ਕੇ ਜਾ ਰਿਹਾ ਬਾਈ ਹੁਣ ਬਾਕੀ ਦੇਖਦੇ ਹੁਣ ਇਲਾਜ ਸ਼ੁਰੂ ਹੋ ਗਿਆ ਬਸ ਤੂੰ ਵੀਡੀਓ ਅੰਦਰ ਨਾ ਬਣਾਈ ਬਸ ਉਹ ਬੰਦ ਕਰ ਦੇ ਇਹਦਾ ਇਹ ਤਾਂ ਫਿਰ ਇਹਨੂੰ ਸੁਣਸੰਦ ਕਰ ਲੈਂਦੇ ਬੈ ਪਾ ਲੈਂਦੇ ਪੈ ਉਹ ਪੈ ਜਾ ਲੰਬਾ ਪੈ ਆਹ ਦੇਖੋ ਭੱਜੇ ਫਿਰਦੇ ਸਰ ਸਾਰੇ ਉਹ ਪਿਆਰ ਨਾਲ ਤੂੰ ਪੈ ਤਾਂ ਜਾ ਪਿਆਰ ਤਾਂ ਜਿਵੇਂ ਅਸੀਂ ਜਾਈਏ ਤਾਂ ਮੈਂ ਹੁਣ ਦਾਖਲ ਤਾਂ ਕਰਾ ਕੇ ਅਸੀਂ ਆ ਸਕਦੇ ਹਾਂ ਉੱਥੇ ਚਲੋ ਮੈਂ ਇਹਦਾ ਕੋਈ ਰਿਸ਼ਤੇਦਾਰ ਲੱਭਦੇ ਇੰਨੇ ਫਿਰ ਆਪਾਂ ਬਹੁਤ ਸਾਰਾ ਬੁਰਾ ਹਾਲ ਅਤੇ ਮੁੰਡੇ ਦੀ ਕੱਦ ਦੇਖ ਲਓ ਪਹਿਲਾਂ ਤਾਂ ਕਿ ਨਹੀਂ ਮੇਰੇ ਬਰਾਬਰ ਹੈ ਜਾਂ ਮੇਰੇ ਤੋਂ ਲੰਬਾ ਹੈ ਹੈ 6'1" 2" ਦਾ ਕੱਦ ਹੈ ਮੇਰਾ 6'6+ ਹੈ ਮੇਰਾ ਕੱਦ ਅਤੇ 16 ਸਾਲ ਉਮਰ ਹੈ ਅਤੇ ਜਵਾਨੀ ਦੇਖ ਲਓ ਕਿੱਧਰ ਵਾਲੇ ਪਾਸੇ ਲਾ ਰਿਹਾ ਤੂੰ ਚੱਲ ਚੱਲੀਓ ਨਸ਼ੇ ਛੱਡ ਰਹੇ ਹੈ ਪੱਕਾ ਗੋਲੀ ਜੀਭ ਵਾਲੀ ਗੋਲੀ ਮੰਗੀ ਜਾਂਦਾ ਹੈਗਾ ਲੈਟ ਸਾਹਿਬ ਬਿਠਾ ਮੋਟਰਸਾਈਕਲ ਦੇ ਮੁੰਡਾ ਚੱਲ ਖਾਂਦੇ ਹਾਂ ਕੁਝ ਘਰੇ ਉਹਦੇ ਪਿੰਡ ਛੱਡਿਆ ਜਿੱਥੇ ਉਹਦਾ ਪਿੰਡ ਸੀਗਾ ਅਤੇ ਨਸ਼ੇ ਕਰਦਾ ਠੀਕ ਹੈ ਪਹਿਲੀ ਗੱਲ ਤਾਂ 14-16 ਸਾਲ ਦਾ ਜਵਾਕ ਕੋਈ ਨਸ਼ੇ ਕਰ ਰਿਹਾ ਠੀਕ ਹੈ ਇਹ ਸਭ ਤੋਂ ਮਾੜੀ ਗੱਲ ਹੈਗੀ ਅਤੇ ਉਸ ਤੋਂ ਬਾਅਦ ਬੰਦਾ ਚੋਰੀਆਂ ਵੀ ਕਰਦਾ ਹੈਗਾ ਠੀਕ ਹੈ ਜਦੋਂ ਨਸ਼ੇ ਦੀ ਪੂਰਤੀ ਵਾਸਤੇ ਬੰਦਾ ਚੋਰੀਆਂ ਕਰ ਰਿਹਾ ਠੀਕ ਹੈ ਅਤੇ ਉਹਦੇ ਉੱਤੇ ਉਹਦੇ ਕੀੜੇ ਪੈ ਗਏ ਠੀਕ ਹੈ ਹਾਲਾਤ ਇਹੋ ਜਿਹੇ ਹੋ ਗਏ ਹੈ ਨਾ ਵੀ ਅੱਜ ਜਿਹੜੇ ਆਪਣੇ ਲਾ ਲਓ ਵੀ 14 ਸਾਲ ਦੇ 16 ਸਾਲ ਦੇ ਜਵਾਕਾਂ ਨੂੰ ਆਪਾਂ ਆਪਦੇ ਘਰਾਂ ਦੇ ਵਿੱਚ ਹੈ ਨਾ ਸਾਂਭ ਸਾਂਭ ਕੇ ਰੱਖਦੇ ਹਾਂ ਅਤੇ ਆਹ ਦੇਖ ਲਓ 14-16 ਸਾਲ ਦੇ ਜਵਾਕ ਕਿਵੇਂ ਰੁਲਦੇ ਫਿਰਦੇ ਨੇਗੇ ਅਤੇ ਆਉਣ ਵਾਲੀ ਜਵਾਨੀ ਹੈ ਬਾਈ ਇਹ ਆਪਣੀ
ਪਤਾ ਨਹੀਂ ਕੀ ਬਣੂਗਾ। ਚਲੋ ਆਪਾਂ ਆਪਣੇ ਵੱਲੋਂ ਜੋ ਕਰ ਸਕਦੇ ਸੀ ਕਰਨ ਦੀ ਕੋਸ਼ਿਸ਼ ਕਰ ਰਹੇ ਤੇ ਹੁਣ ਚੱਲਦੇ ਆ ਬਾਈ ਹੋਰ। ਹਾਂਜੀ ਵੀਰੇ, ਹੁਣ ਮੈਂ ਯਾਮਾ ਚੱਕ ਲਿਆ ਯਾਮਾ ਤੇ ਆਪਣੇ ਘਰੇ ਆ, ਖੜਾਉਣ ਨੂੰ ਜਗ੍ਹਾ ਨਹੀਂ ਰਹੀ, ਇੰਨੇ ਮੋਟਰਸਾਈਕਲ ਹੋ ਗਏ। ਹੁਣ ਧਰਮਿੰਦਰ ਦੇ ਘਰੇ ਖੜਾਉਣ ਜਾ ਰਿਹਾ, ਧਰਮਿੰਦਰ ਦਾ ਸੀ ਨਾ ਯਾਮਾ ਆਪਣੇ ਭਾਈ ਦਾ, ਉਹਨਾਂ ਦੇ ਘਰੇ ਖੜਾਉਣ ਜਾ ਰਹੇ ਹਾਂ। अपने घरे ना मोटरसाइकिल बड़े ज्यादा हो गए, खड़ाने जगह नहीं सी, इस करके मैं हूं धर्मिंदर के घरे खड़ा है। बड़ा सिरा चल रहा यार, आवाज बड़ी घंट होगी पहले ना। लैन आ गया मैं छोटा जा मोटरसाइकिल लैके, तो असं चले हूँ घर। चलो जी शाम का टाइम हैगा, तो राइड का अज सवेर का प्लान सीगा, सवेरे कोई उठे ही नहीं, सारे 8 बजे 9 बजे उठे ने, तो अज सवेरे संडे राइड पर जा नहीं सके, तो अज शाम जा रहे हैं, तो शाम देखते हैं किधर का मूड बनता सारे, तो हूँ कट्ठे हो गए हैं सारे शहर, तो मुंडे होर भी आ रहे हैं, मतलब 6-7 जने हो जाएंगे अज्ज, तो सारे कट्ठे शाम की राइड पर चलेंगे। सब तो पहला तो तुम्हें लास्ट वीडियो के देख ही लिया बूसा साहिल वाला, तो अज ये असी लाना 300 से ਹੈਲਮਟ ਲੱਗਣੀ ਆ, ਹੈਲਮਟ ਇਹ ਚੱਕ ਲਿਆ ਸਾਹਿਲ ਨਹੀਂ, ਇੱਕ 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 ਅੱਜ ਬਿੱਲੀ ਮਾਰਨੀ ਹੈ ਨੇ, ਇੱਕ ਅੱਜ 300 ਤੇ ਲਾਉਣਾ, ਬਸ ਇੰਨਾ ਕੁ ਕੰਮ। ਮੈਂ ਮੇਰੇ ਘਰ ਵਾਪਸ ਆਣਾ। ਤੇ ਬਹੁਤ ਹੀ ਪਾਵਰਫੁਲ ਮਸ਼ੀਨ ਹੈ ਬਾਈ, ਬਹੁਤ ਧਿਆਨ ਨਾਲ ਚਲਾਉਣ ਵਾਲੀ ਚੀਜ਼ ਹੈ, ਤੇ ਸਾਹਿਲ ਹਲੇ ਹੱਥ ਨਹੀਂ ਖੁੱਲਿਆ ਚੰਗੀ ਤਰ੍ਹਾਂ, ਹੈਨਾ? ਵੀ ਆ ਡਨ, ਵੀ ਆ ਸੈਟੀਸਫਾਈਡ ਬਾਜੀ। ਬਾ 190 ਤੇ ਲਾਤਾ ਸੀ ਲਾਸਟ ਟਾਈਮ? ਹਾਂ ਬਾ 190 ਤੇ ਲਾਤਾ, ਬਹੁਤ ਹੈ। 200 ਤੇ ਲਾਉਣਾ ਤਾਂ ਜੀ। हाँ 200 तो यह लग गया, वो मेरे वाला उस तो अगे भजे ही नहीं है, मैं की करा, मैं तो ला लेंदा 170 ते खड़ जाना जाके, वो सारे आ चुके हैं। मिठू हेलो, तो सारे आ चुके हैं, तो चलन की सलाह हैगी है अज। कितने जा रहे हैं, कितने जा रहे हैं? हंडाए जा रहे हैं, हंडाए तक राइड करांगे, तो उस तो उत्थे फिर बाद खावा पीवांगे, तो उत्थे इंजॉय करांगे, पार्टी चलू। बाजार बिच दी उरों दी थाने उपर दी घूम के, थाने उतों दी घूम के सीधा टोल ते आ चुके हैं, ते अद्धे राइडर साढ़े पिछे रह चुके ने, ते असीं उरे पहुंच गए हैं, पहला खड़े हैं वेट कर रहे हैं, ते राह च वीडियो बनाउण दा टाइम नहीं लग रहा बई, रस्ते दे विच वीडियो बनाउण दा, मैं अज गोप्रो नहीं लैके आया, आईफोन ते वीडियो बना रहे हैं। आ गए आ गए आ गए, साढ़े ना मिठू का ढक्कन का लॉक फस गया, तेल वाली का ढक्कन का लॉक पट्टिया पहला, तो सानू उधर थोड़ा टाइम लग गया, बाकी खड़े ने मुंडे सारे उरी, तो
ਭੁੱਖ ਬਹੁਤ ਲੱਗੀ ਆ ਪਹਿਲਾਂ ਇਹਨੂੰ ਇਹਨਾਂ ਨੂੰ ਪਵਾ ਲਈਏ ਫੁੱਫੜ ਪੀ ਰਿਹਾ ਕਹਿੰਦਾ ਤੇਲ ਪੀ ਰਿਹਾ ਹਲੇ ਢੱਕਣ ਤੋੜਨਾ ਪਿਆ ਇਹਦਾ ਤੇ ਸਾਡਾ ਕੰਮ ਹੋ ਗਿਆ ਨਾ ਨਾ ਤੋੜਿਆ ਨੀ ਠੀਕ ਹੈ ਠੀਕ ਹੈ ਜੋਰ ਦਿਖਾਇਆ ਜੋਰ ਦਿਖਾਇਆ ਜੋਰ ਨਾਲ ਪੁੱਟਣਾ ਪਿਆ ਦੇਖਦੇ ਬਾਈ ਕਹਿੰਦਾ ਬਾਈ ਤੂੰ ਟਰੈਕਟਰ ਵਾਲੇ ਗਾ ਅਸੀਂ ਹਾਰਲੇ ਵਾਲੇ ਅੱਜ ਅਸੀਂ ਐਤਵਾਰ ਨੂੰ ਹਾਰਲੇ ਵਾਲੇ ਹੋਊਂ ਅਸੀਂ ਫੋੜ ਵਾਲੇ ਕੀ ਨਾਮ ਬਾਈ ਕਮੈਂਟ ਕਮੁੰਟ ਕਰ ਦਿਆ ਕਰ ਯਾਰ ਹਾਂ ਥੈਂਕ ਯੂ ਬਾਈ ਪੰਪ ਤੇ ਸਬਸਕ੍ਰਾਈਬਰ ਮਿਲ ਗਏ ਜੀ ਆਪਣੇ ਚਲੋ ਜੀ ਉਰੇ ਬਰਗਰ ਬੁਰਗਰ ਖਾ ਰਹੇ ਹੈਗੇ ਅਤੇ ਸਾਰੇ ਇੰਜੋਏ ਕਰ ਰਹੇ ਨੇ ਕਹਿੰਦਾ ਰੋਲਾ ਬਹੁਤ ਪੈ ਰਿਹਾ ਹੈਗਾ ਉਰੇ ਇਸ ਕਰਕੇ ਮੈਂ ਜ਼ਿਆਦਾ ਵੀਡੀਓ ਨਹੀਂ ਬਣਾ ਰਿਹਾ ਹੈਗਾ ਬਾਕੀ ਤੁਹਾਨੂੰ ਬਾਈਕ ਦਿਖਾਵਾਂਗੇ ਸਾਰਿਆਂ ਦੇ ਬਾਹਰ ਜਾ ਕੇ ਸਾਰਿਆਂ ਦੇ ਬਾਈਕ ਦਿਖਾਉਣੇ ਚੱਲੀਏ ਬਾਹਰ ਹੀ ਚੱਲੀਏ ਚਲੋ ਜੀ ਅਸੀਂ ਬਾਹਰ ਆ ਗਏ ਤੇ ਬਾਹਰ ਬਾਈਕ ਤੇ ਇੱਕ ਵਾਰ ਨਿਗਾਹ ਮਰਵਾ ਦੇਣੇ ਇੱਕ ਤਾਂ ਇੱਧਰ ਖੜਾ ਹੈਗਾ 48 ਤੇ ਰੰਗ ਬੜਾ ਸੋਹਣਾ ਇਹਦਾ ਕੋਕਾ ਕੋਲਾ ਜਾਣਾ ਇਹਨੂੰ ਰੰਗ ਨੂੰ ਕੀ ਕਹਿੰਦੇ ਸ਼ੇਡ ਨੂੰ ਵਾਈਨ ਕਲਰ ਵਾਈਨ ਕਲਰ ਦਾ 48 ਖੜਾ ਹੈਗਾ ਅਤੇ ਹਾਇਆਬੂਸਾ ਤੁਹਾਨੂੰ ਪਤਾ ਹੀ ਹੈਗਾ ਅਤੇ ਫੈਟ ਬੋਬ ਸਟਰੀਟ ਬੋਬ ਮੈਂ ਇਹਨੂੰ ਫੈਟ ਬੋਬ ਹੀ ਕਹਿੰਦਾ ਪਸੰਦ ਲੱਗਦਾ ਵੀ ਲੈਣਾ ਪਊਗਾ ਅਤੇ ਸਟਰੀਟ ਬੋਬ ਹੋ ਗਿਆ ਅਤੇ ਆਹ ਇਨਫੀਲਡ ਕਰੋਮ ਵਾਲਾ ਆ ਗਿਆ ਇੱਕ ਸਾਡੇ 'ਚ ਨਾਮ ਕੀ ਹੈ ਪੂਰਾ ਬਾਈਕ ਦਾ GT650 ਰੋਇਲ ਇਨਫੀਲਡ ਬਹੁਤ ਭੱਜਦਾ ਯਾਰ 170 'ਤੇ ਜਾਂਦਾ ਇਹ ਵੀ ਅਤੇ ਆਹ ਆਇਰਨ ਹੈ ਆਪਣੇ ਵਾਲਾ ਆਇਰਨ 883 2018 ਅਤੇ ਇੱਧਰ ਆਪਣੇ ਕੋਲ 48 ਹੈ ਮਿੱਠੂ ਵਾਲਾ ਅਤੇ ਸਾਰੇ ਜਹਾਜ਼ ਨੇਗੇ ਘਰੇ ਤੁਹਾਨੂੰ ਪਤਾ ਹੀ ਹੈ ਯਾਮਾ ਗਿਵਵੇ ਵਾਲੀ ਵੀਡੀਓ ਪਈ ਹੋਈ ਹੈ ਅਤੇ ਉਹਦਾ ਰਿਜ਼ਲਟ ਬਾਈ ਮੈਂ 10,000 ਲਾਈਕ ਕਿਹਾ ਸੀ ਯਾਰ 10,000 ਚੋਂ ਮੈਂ ਫਿਰ ਬਾਅਦ 'ਚੋਂ ਕਹਿੰਦਾ ਵੀ 5,000 ਕਰ ਦਿਉ ਪਰ ਜਦੋਂ 5,000 ਲਾਈਕ ਹੋਣਗੇ ਉਦੋਂ ਰਿਜ਼ਲਟ ਆਊਗਾ ਐਂ ਉਹ ਤੋਂ ਬਿਨਾਂ ਤਾਂ ਹੁਣ ਕੱਢ ਨਹੀਂ ਸਕਦੇ ਇਸ ਲਈ ਜਦੋਂ 5,000 ਰਿਜ਼ਲਟ ਹੋ ਗਏ ਉਦੋਂ ਹੀ ਉਹਦਾ ਰਿਜ਼ਲਟ ਆ ਜੂਗਾ ਬਾਈ 5,000 ਲਾਈਕ ਹੋ ਗਏ ਵੀਡੀਓ ਦੇ ਉੱਤੇ ਤਾਂ ਯਾਮਾ ਕਿਸੇ ਇੱਕ ਭਰਾ ਨੂੰ ਦੇ ਦਾਂਗੇ ਆਪਾਂ ਕਮੈਂਟ ਬਹੁਤ ਹੋ ਗਏ ਵੀਡੀਓ ਦੇ ਉੱਤੇ ਲਾਈਕ ਨਹੀਂ ਹੋਏ ਅਤੇ ਲਾਈਕ ਜਦੋਂ ਤੱਕ 5,000 ਨਹੀਂ ਹੁੰਦੇ ਬਾਈ 10 ਕਿਹਾ ਸੀ ਮੈਂ ਤਾਂ ਵੀ 10,000 ਲਾਈਕ ਅਤੇ ਜੋ ਹੁਣ 5 ਹੀ ਕਹਿ ਤਾ ਵੀ 5,000 ਲਾਈਕ ਹੋ ਗਏ ਆਪਾਂ ਉਦੋਂ ਉਹਦਾ ਰਿਜ਼ਲਟ ਕੱਢ ਦਾਂਗੇ ਅਤੇ ਆਹ ਹੈਗਾ ਡੋਰਾ ਅਤੇ ਡੋਰਾ ਸਾਡਾ ਜੈ ਸਿੰਘ ਲੈ ਕੇ ਆਇਆ ਸੀਗਾ ਜੈ ਸਿੰਘ ਚਲਾ ਗਿਆ ਅਮੈਰੀਕਾ ਅਤੇ ਇਹ ਹੁਣ ਆਪਣੇ ਕੋਲ ਹੈਗਾ ਅਤੇ ਰਣਵੀਰ ਹੋਰੀ ਨਾਲ ਖੇਡਦਾ ਇਹ ਨਵਾਂ ਸ਼ਿਕਾਰੀ ਦੇਖਦੇ ਹਾਂ ਕਿਹੋ ਜਿਹਾ ਬਣਦਾ ਇਹਦੇ ਨਾ ਧੂਹੀ ਦੇ ਉੱਤੇ ਗਲਤ ਕਟਿੰਗ ਕਰਤੀ ਸੀਗੀ ਡੋਰਾ ਅਤੇ ਚਲੋ ਬਾਈ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਅਤੇ ਕੱਲ੍ਹ ਨੂੰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ ਅਤੇ ਇਸੇ ਤਰੀਕੇ ਨਾਲ ਪਿਆਰ ਬਣੀ ਰੱਖੋ ਹਾਂ ਕੀ ਹੋ ਗਿਆ ਕੀ ਹੋ ਗਿਆ